ਅਸਲਾਮ ਵਾਲੇਕਮ ਜਨਾਬ, ਮੈਂ ਤੁਹਾਡਾ ਮੇਜ਼ਬਾਨ ਮੁਹੰਮਦ ਸਾਜਿਦ ਵਿਰਕ, ਤੁਸੀਂ ਵੇਖ ਰਹੇ ਜੀ ਯੂਟਿਊਬ ਚੈਨਲ ਮੇਰਾ ਸਾਹੀਵਾਲ ਟੀਵੀ। ਜਿਵੇਂ ਕਿ ਜਨਾਬ ਮੈਂ ਵੀਰਾਂ ਵਾਸਤੇ ਆ ਰੋਜ਼ ਕੋਸ਼ਿਸ਼ ਕਰਦਾ ਅੱਛੇ ਤੇ ਖੂਬਸੂਰਤ ਜਨਰਲ ਜੁੜੇ ਲੈ ਕੇ ਹਾਜ਼ਰ ਹਾਂ। ਇਸੇ ਤਰ੍ਹਾਂ ਜਨਾਬ ਰੋਜ਼ ਦੀ ਨਿਸਬਤ ਫਿਰ ਜਨਾਬ ਦੋਸਤਾਂ ਵਾਸਤੇ ਰੋਜ਼ ਜਾਨਵਰਾਂ ਦੀ ਵੀਡੀਓ ਲੈ ਕੇ ਹਾਜ਼ਰ ਹਾਂ। ਉਮੀਦ ਕਰਾਂਗੇ ਹਰ ਰੋਜ਼ ਦਾ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਵੀ ਪਸੰਦ ਆਏਗੀ। ਇਸ ਤੋਂ ਪਹਿਲਾਂ ਤੁਹਾਨੂੰ ਜਾਨਵਰ ਕਰੇ ਤਸੱਲੀ, ਸਭ ਤੋਂ ਪਹਿਲਾਂ ਜਨਾਬ ਸਾਡੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਕਿ ਸਿਰ ਬਿਹਤਰੀਨ ਵੀਡੀਓ ਦਾ ਨੋਟੀਫਿਕੇਸ਼ਨ ਜਨਾਬ ਮੇਰੇ ਵੀਰਾਂ ਤੇ ਦੋਸਤਾਂ ਨੂੰ ਮਿਲਦਾ ਰਹੇ। ਜਨਾਬ ਅੱਜ ਬ੍ਰਾਂਡ ਅੱਲਾ ਤੇ ਫਜ਼ਲ ਨਾਲ ਦੋਵੇਂ ਪਹਿਲ ਨਾਲ ਜਿਹਨੂੰ ਜਨਾਬ ਇੱਕ ਸੂਈ ਹੈ ਤੇ ਇੱਕ ਜਨਾਬ ਗੱਬਨ ਹੈ। ਕੈਮਰਾਮੈਨ ਮੇਰਾ ਤਸੱਲੀ ਕਰਾਏਗਾ, ਉਸ ਤੋਂ ਬਾਅਦ ਜਨਾਬ ਡਿਟੇਲ ਆਪਾਂ ਮਾਰਕ ਲਵਾਂਗੇ। ਜਨਾਬ ਪਹਿਲੇ ਨੰਬਰ ਤੇ ਤੁਸੀਂ ਮਾਸ਼ਾਅੱਲਾ ਅੱਲਾ ਦੇ ਫਜ਼ਲ ਨਾਲ ਬੈਟ ਦੀ ਹਾਈਟ ਦਾ ਅੰਦਾਜ਼ਾ ਤੁਸੀਂ ਲਾਉਣਾ ਹੈ। ਮੇਰਾ ਕੈਮਰਾਮੈਨ ਤੁਹਾਨੂੰ ਸੈਲੈਕਟ ਕਰਾਉਂਦਾ ਪਿਆ, ਇਹਨੂੰ ਜਨਾਬ ਆਖੀ ਦਾ ਬੰਦੇ ਤੋਂ ਉੱਚੀ ਹਾਈਟ ਵਾਲਾ ਜਾਨਵਰ। ਪ੍ਰਿੰਟ ਵੇਖ ਲੈਣਾ ਜਨਾਬ, ਹਰ ਕਿਸਮ ਦੀ ਜਨਾਬ ਤਸੱਲੀ ਤੁਹਾਨੂੰ ਸਾਡੀ ਅਸੀਂ ਹਰ ਕਿਸਮ ਦੀ ਤਸੱਲੀ ਕਰਾਈ ਦੀ ਹੈ ਤਾਂ ਕਿ ਵੀਰ ਦੋਸਤ ਕੋਈ ਇਹ ਨਾ ਕਹੇ ਜਨਾਬ ਜਾਨਵਰ ਦਾ ਫਲਾਣਾ ਪਾਰਟ ਜਨਾਬ ਸਾਨੂੰ ਨਜ਼ਰ ਨਹੀਂ ਆਇਆ। ਫੁੱਲ ਬਰੀਕ ਵਿਆਹ ਜਨਾਬ ਅਤੇ ਇਸ ਕੁਆਲਿਟੀ ਮੇਰੇ ਵੀਰਾਂ ਦੋਸਤਾਂ ਦੇ ਸਾਹਮਣੇ ਜਨਾਬ ਸਿਰ ਓਰੀਜਨਲ ਮੋਨੀ ਚੱਪਾ ਚੱਪਾ ਕਾਂ ਜਨਾਬ ਮੋਟੀ ਆ ਹੋਰ ਫਿਰ ਕੇ ਚੈੱਕ ਕਰਾਵਾਂਗੇ। ਫੁੱਲ ਬਰੀਕ ਜਨਾਬ ਕਾਗਜ਼ ਵਰਗੀ ਮਾਸ਼ਾਅੱਲਾ ਚੈੱਕ ਕਰਨਾ ਜਨਾਬ। ਹਵਾਨੇ ਦੀ ਵੰਡ ਵੀ ਜਨਾਬ ਮੇਰੇ ਵੀਰਾਂ ਦੋਸਤਾਂ ਦੇ ਸਾਹਮਣੇ ਜਨਾਬ ਕੋਕੇ ਵਰਗੀ ਵੈਡ ਮਾਸ਼ਾਅੱਲਾ ਦੇ ਫਜ਼ਲ ਨਾਲ ਦੋਵੇਂ ਜਨਾਬ ਅਨਮੋਲ ਹੀਰੇ ਜਾਨਵਰ ਨੰਬਰ ਇੱਕ ਗੱਬਨ ਤੋਰੀ ਫਿਜ਼ੀਕਲੀ ਫਿਟਨੈਸ ਜਨਾਬ ਵੀਰਾਂ ਦੋਸਤਾਂ ਨੂੰ ਚੈੱਕ ਕਰਵਾਉਣੇ ਆ। ਮੇਰਾ ਕੈਮਰਾਮੈਨ ਤੁਹਾਨੂੰ ਤਸੱਲੀ ਕਰਵਾਉਂਦਾ ਪਿਆ, ਉਸ ਤੋਂ ਬਾਅਦ ਜਨਾਬ ਡਿਟੇਲ ਆਪਾਂ ਮਾਰਕ ਕਰਾਂਗੇ। ਮਾਸ਼ਾਅੱਲਾ ਜੀ ਇਹ ਜਨਾਬ ਫਿਜ਼ੀਕਲੀ ਫਿਟਨੈਸ ਮੇਰੇ ਕੈਮਰੇ ਦੇ ਨਜ਼ਰ ਦੇ ਸਾਹਮਣੇ ਜਨਾਬ ਕੋਈ ਚੀਜ਼ ਵੀ ਤੁਹਾਡੇ ਤੋਂ ਹੋ ਜਾਣੀ। ਮਾਸ਼ਾਅੱਲਾ ਇਹਨੂੰ ਜਨਾਬ ਆਖੀਦਾ ਥੱਬਿਆਂ ਦੀ ਆਰਡਰ ਕੁਆਲਿਟੀਆਂ। ਮਾਸ਼ਾਅੱਲਾ ਇਹ ਵੇਖੋ ਚੈੱਕ ਕਰੋ ਮੋਟਾ ਥਾਂ ਜਨਾਬ ਰੁਕ ਰੁਕ ਦਾ ਜਨਾਬ ਫੁੱਲ ਬਰੀਕ ਵੈਡ ਦੋਸਤ ਤੇ ਜਨਾਬ ਤੁਹਾਨੂੰ ਥੱਲੇ ਕਰਵਾਉਣੇ ਪਏ ਆ। ਲੈਣ ਦੇਣ ਜਨਾਬ ਨਸੀਬ ਹੋਣਗੇ ਕੋਕੇ ਵਰਗੀਆਂ ਵੈਡਾਂ ਦੋਵੇਂ ਜਨਾਬ ਲਿਆ ਵਾਪਸ। ਮਾਸ਼ਾਅੱਲਾ ਜੀ ਫੁੱਲ ਹਾਈਟ ਫੁੱਲ ਲੈਂਥ ਜਨਾਬ ਕੁਆਲਿਟੀ ਵੱਲ ਕੁਆਲਿਟੀ ਜਿਹੜੀ ਜਨਾਬ ਵੈਡ ਲਾਜਵਾਬ। ਮਾਸ਼ਾਅੱਲਾ ਇਹ ਜਾਨਵਰ ਨੰਬਰ ਇੱਕ ਦੇ ਜਾਨਵਰ ਨੰਬਰ ਦੋ ਇਹ ਵੀ ਜਨਾਬ ਪਹਿਲਾ ਵਾਰ ਡਿਲੀਵਰ ਕੀਤਾ ਸਿਰਕੀ ਬੱਚਾ ਪਿੱਛੇ ਇਹਦੇ ਬੱਚਾ ਜੀ। ਮਾਸ਼ਾਅੱਲਾ ਹਵਾਨਾ ਮੇਰੇ ਵੀਰਾਂ ਦੋਸਤਾਂ ਦੇ ਸਾਹਮਣੇ ਜਨਾਬ ਹੜੀਆਂ ਦਾ ਹਵਾਨਾ ਰੁਕ ਰੁਕ ਦਾ ਜਨਾਬ ਥਣ ਫੁੱਲ ਬਰੀਕ ਜਨਾਬ ਵੈਡ ਤੇ ਮਾਸ਼ਾਅੱਲਾ ਵੇਖ ਸਕਦੇ ਮੇਰੇ ਵੀਰ ਦੋਸਤ ਜਨਾਬ ਦੋ ਦੋ ਫੁੱਟ ਲੱਤਾਂ ਚੌੜੀਆਂ ਕਰਕੇ ਵੈਡ ਜਨਾਬ ਖੜੀ ਹੈ। ਪਹਿਲਾਂ ਆ ਕੇ ਜਨਾਬ ਏਡੇ ਕੰਧ ਕਾਠ ਜਨਾਬ ਏਡੇ ਹਵਾਨੇ ਬਹੁਤ ਜਨਾਬ ਕੰਮ ਜਾਨਵਰਾਂ ਨੂੰ ਹੁੰਦੇ ਨੇ ਤਸੱਲੀਆਂ ਕਰਨੀਆਂ ਲੈਣ ਦੇਣ ਨਸੀਬ ਹੋਣਗੇ। ਹਾਈਟ ਨਾ ਦਾਦਾ ਮੇਰੇ ਵੀਰਾਂ ਦੋਸਤਾਂ ਦੇ ਸਾਹਮਣੇ ਬੰਦੇ ਤੁੱਚੀ ਹਾਈਟ ਫੇਸ ਕੁਆਲਿਟੀ ਵੀ ਮੇਰੇ ਕੈਮਰੇ ਦੇ ਨਜ਼ਰ ਸਾਹਮਣੇ ਸਿਰ ਤੇ ਜਨਾਬ ਪੋਲ ਬਣਿਆ ਹੈ ਸਿੰਘ ਦਾ ਜਨਾਬ ਨਿਸ਼ਾਨ ਕਰਨਗੇ ਚੱਪਾ ਚੱਪਾ ਕਾਂ ਜਨਾਬ ਮੋਟੀ ਅੱਖ ਬਾਡੀ ਸਟਰਕਚਰ ਜਨਾਬ ਮੇਰੇ ਵੀਰਾਂ ਦੋਸਤਾਂ ਸਾਹਮਣੇ ਬਾਕੀ ਫਿਜ਼ੀਕਲੀ ਫਿਟਨੈਸ ਤੁਹਾਨੂੰ ਚਲਾ ਫਰਾਕ ਚੈੱਕ ਕਰਵਾਉਣੀ ਤੋਂ ਜ਼ਿਆਦਾ ਲੰਮਾ ਤੌਰ ਮਾਣਾ ਜਾ ਇਨਸ਼ਾਅੱਲਾ ਤੁਹਾਡੇ ਵੀਰ ਨੇ ਹਮੇਸ਼ਾ ਮਿਆਰੀ ਅੱਛੇ ਜਾਨਵਰਾਂ ਨੂੰ ਤਰਜੀਹ ਦਿੱਤੀ ਹੈ ਜਿਹੜੇ ਜਨਾਬ ਕੁਆਲਿਟੀ ਵੱਲੋਂ ਅਤੇ ਜਨਾਬ ਰੇਟ ਵੱਲੋਂ ਵੀ ਜਾਇਜ਼ ਹੁੰਦੇ ਇਹ ਜਨਾਬ ਫਿਜ਼ੀਕਲੀ ਫਿਟਨੈਸ ਮੇਰੇ ਵੀਰਾਂ ਦੋਸਤਾਂ ਨੇ ਚੈੱਕ ਕਰ ਲੈਣੀ ਹੈ ਤਸੱਲੀਆਂ ਕਰ ਲੈਣੀ ਹੈ ਲੈਣੇ ਦੇਣੇ ਜਨਾਬ ਨਸੀਬ ਹੋਣਗੇ ਲਾਮ ਭਰੀ ਜਨਾਬ ਵੈਡ ਦੀ ਹਾਈਟ ਬੜੀ ਜਨਾਬ ਅਤੇ ਜਨਾਬ ਨਸਲਦਾਰ ਮੇਰੇ ਵੀਰਾਂ ਦੋਸਤਾਂ ਦੇ ਸਾਹਮਣੇ ਬਾਕੀ ਜਿੰਨੇ ਵੀ ਫਾਰਮਰ ਦੇ ਰਾਤ ਜਾਨਵਰਾਂ ਨੂੰ ਸਮਝਦੇ ਨੇ ਪੜ੍ਹਦੇ ਨੇ ਉਹਨਾਂ ਨੂੰ ਜਨਾਬ ਦੱਸਣ ਦੀ ਲੋੜ ਨਹੀਂ ਪੈਂਦੀ ਜਨਾਬ ਖੁਦ ਹੀ ਸਮਝ ਜਾਂਦੇ ਨੇ ਤਸੱਲੀਆਂ ਕਰ ਲੈਣੀ ਹੈ ਅਤੇ ਬਾਕੀ ਡਿਟੇਲ ਆਪਾਂ ਜਨਾਬ ਮਾਲਕ ਤੋਂ ਲਵਾਂਗੇ ਇਹਨਾਂ ਦਾ ਬੱਚਾ ਕਿਹੜਾ ਬੱਚਾ ਵਿਖਾਉਣਾ ਇਹ ਜਨਾਬ ਇਹਨੇ ਬੱਚੇ ਬੱਚਾ ਜੇ ਬਾਕੀ ਤੁਸੀਂ ਦੇਖ ਲੈਣਾ ਆਪੇ ਦਾਦਾ ਲਾਣਾ ਜਨਾਬ ਕਿੰਨੇ ਦਿਨ ਦੀ ਸੂਈ ਦੋ ਦਿਨ ਦੀ ਸੂਈ ਤਿੰਨ ਦਿਨ ਦੀ ਸੂਈ ਹੈ ਆਪਾਂ ਡਿਟੇਲ ਮਾਲਕ ਤੋਂ ਲੈ ਲਾਂਗੇ। ਡੱਬੇ ਰੰਗ ਦਾ ਬੱਚਾ ਜੇ ਥੱਲੇ ਕਰ ਲੈਣੀ ਦੋ ਜਾਨਵਰ ਨੇ ਬਾਕੀ ਆਪਾਂ ਡਿਟੇਲ ਸਾਰੀ ਮਾਲਕ ਲੈਣੀ ਦੋਵੇਂ ਜਨਾਬ ਅਨਮੋਲ ਹੀਰੇ। ਮਾਸ਼ਾਅੱਲਾ ਜੀ ਜਾਨਵਰਾਂ ਦੀਆਂ ਵੰਡਾਂ ਕੁਆਲਿਟੀਆਂ ਚੈੱਕ ਕਰ ਲੈਣੀਆਂ ਇੰਨੇ ਸੀਲ ਜਾਨਵਰ ਜਨਾਬ ਪਹਿਲਾਂ ਆ ਕੇ ਤੇ ਇੰਨੀਆਂ ਸੀਲ ਹੈ ਵੇਖੋ ਚੈੱਕ ਕਰੋ ਜਨਾਬ
ਪੰਜ ਬੱਚੇ ਥੱਲੇ ਬੈਠੇ ਰਹਿਣ, ਕੋਈ ਟੈਨਸ਼ਨ ਨਹੀਂ। 100 ਜਾਨਵਰ ਜਨਾਬ ਪਹਿਲਾਂ ਹੋਣ ਤੇ ਐਸੇ ਜਾਨਵਰ ਬਹੁਤ ਹੀ ਕੰਮ ਹੁੰਦੇ ਨੇ, 100 ਚ ਇੱਕ ਜਾਨਵਰ ਐਸਾ ਨਿਕਲਦਾ ਜਿਹੜਾ ਐਡਾ ਸੀਲ ਸ਼ਰੀਫ ਪਹਿਲੇ ਨੋਕੇ ਹੋਵੇ। ਮਾਸ਼ਾਅੱਲਾ ਜੀ, ਤਸੱਲੀਆਂ ਕਰ ਲਈਆਂ, ਬਾਕੀ ਆਪਾਂ ਸਭ ਡਿਟੇਲ ਮਾਰਕ ਲਵਾਂਗੇ। ਇੱਕ ਦਫਾ ਜਨਾਬ ਫਿਰ ਤੁਹਾਨੂੰ ਤਸੱਲੀ ਕਰਵਾ ਦਿੰਦੇ। ਮਾਸ਼ਾਅੱਲਾ ਜੀ, ਇਹ ਚੈੱਕ ਕਰੋ, ਦੇਖ ਲੈਣੇ, ਬਾਕੀ ਡਿਟੇਲ ਆਪਾਂ ਲੈਣੇ ਮਾਲਕ ਤੋਂ, ਆਪਾਂ ਕਿਹੜਾ ਯਾਰ ਹੁੰਦਾ। ਅਸਲਾਮ ਵਾਲੇਕੁਮ ਜੀ, ਰਾਸ਼ਿਦ ਬਾਈ ਕੀ ਹਾਲ ਚਾਲ ਨੇ? ਤੁਸੀਂ ਇਸ ਠੀਕ ਬਾਈ? ਰਾਸ਼ਿਦ ਬਾਈ, ਆਪਾਂ ਜੰਗਲ ਖਾਏ ਦੇ ਦੋ ਦੋ ਮੈਂ ਪਹਿਲਾਂ। ਅੱਛਾ, ਇੱਕ ਸੂਈ ਇੱਕ ਡੱਬਾ, ਮੂੰਹ ਕਿਵੇਂ ਨੇ? ਦੋਵੇਂ ਚੌਕ। ਅੱਛਾ, ਜਿਹੜੀ ਸੂਈ ਹੈ ਕਿੰਨੇ ਦਿਨਾਂ ਦੀ ਸੂਈ? ਪਹਿਲਾ ਬੋਲਾ ਇਹਨੇ ਕਿੰਨਾ ਕੀਤਾ ਸੀ ਜਦੋਂ? ਪਹਿਲਾ ਬੋਲਾ 11 ਕਿਲੋ। ਅੱਛਾ, ਪਿੱਛੇ ਬੱਚਾ ਕੱਲੇ ਕੱਲੇ ਦਾ ਮੁੱਲ ਕਰਨਾ ਕਿ ਜੋੜੇ ਦਾ ਮੁੱਲ ਕਰੋ? ਜੋੜੇ ਦੀ ਕੀਮਤ ਦੱਸੋ, ਪਿਆਰ ਮੁਹੱਬਤ ਕਰਕੇ ਫੁੱਲ ਗੁੰਜਾਇਸ਼ ਕਰਕੇ। ਫਾਈਨਲ 5,95,000 ਗੁੰਜਾਇਸ਼ ਫੁੱਲ ਫਾਈਨਲ ਦਾ ਮਤਲਬ ਕਿ ਮੁੱਲ ਵੀ ਸਾਡਾ ਕੋਈ ਦੀਦ ਪਿਆਰ, ਕੋਈ ਆਏ ਦਾ ਦੀਦ ਪਿਆਰ, ਸਾਰਾ ਕੁਝ। ਚਲੋ, ਮੌਕੇ ਤੇ ਹੋਏ 19 ਵੀ ਕਰ ਲਾਂਗੇ। ਅੱਛਾ, ਨੁਕਸ ਐਪ ਦੀ ਗਰੰਟੀ ਇਨਸ਼ਾਅੱਲਾ ਚੰਗ ਜੀ ਹੋਵੇ, ਪਿੱਛਾ ਕੱਢਦੀ ਹੋਵੇ, ਪਿੱਛਾ ਕੱਢਦੀ ਸੰਤ ਵੰਡਾ ਕਾਟਾ ਛੱਟਾ ਪਾਲ ਕੰਡ ਮਰੋੜੀ ਉਹ ਤੁਹਾਡੀ ਦੀ ਦੀ ਕਿੰਦੀ ਪੱਟੇ ਖਾਂਦੀ ਦਾ ਹੋਵੇ। ਜਿਹੜੀ ਗੱਬਨ ਉਹ ਕਿੰਨੇ ਦਿਨ ਲੈਂਦੀ ਪੱਕੇ? 10 ਤੋਂ 12। ਨਸਲ ਕਿਹੜੀ ਹੈ? ਦੋਵੇਂ ਫ੍ਰੀਜ਼ੀਅਨ ਕਰਾਸ। ਫ੍ਰੀਜ਼ੀਅਨ ਦੇ ਵਿੱਚ ਜਰਸੀ ਕਰਾਸ ਹੈ, ਪਿਓਰ ਫ੍ਰੀਜ਼ੀਅਨ ਹੈ, ਥੋੜਾ ਜਿਹਾ ਵੀ ਦੱਸ ਦਿਓ ਨਾ। ਕਿਹੜਾ ਕਰਾਸ ਇਹਨਾਂ ਵਿੱਚ? ਲੋਕੇਸ਼ਨ ਜਨਾਬ ਚੱਕ ਨੰਬਰ 33 ਤਹਿਸੀਲ ਜ਼ਿਲ੍ਹਾ ਪਾਕਿਸਤਾਨ ਸ਼ਰੀਫ, 5,95,000 ਜਨਾਬ ਜੋੜੇ ਦੀ ਡਿਮਾਂਡ, ਇੱਕ ਜਨਾਬ।